पंछी बहुत बोलते बाबा जी इत्थे। आई एम फाइन, हाउ आर यू ब्रो? आई एम फाइन, थैंक यू। गुड, यू फ्रॉम दिस प्लेस? या नयोकी। दिस बर्थ प्लेस इज नेरी। बर्थ प्लेस इज नेरी? टुडे आई गो टू नेरी। या या, कैच यू इन नेरी। यू गोइंग टू नेरी? यस, टुडे आई गो टू नेरी। अपना रात का टिकाणा ने नयोकी दे विच आ गुरद्वारा साहब नरोबी तो लगभग आप 150 किलोमीटर दूर खड़े हैं। इस वेले एक गुरद्वारा साहब इत्थे आपां रात रहे ते हुण आपां अगले सफरां लई जाण लई तैयार हां। साइकिल ते सारा साजो समान बन के पानी ताणी भर के चाह पी के लंगर प्रशादा छक के हुण अगले राह देखदे हां देश की नीयां दे। हाउ कर कर वेला यार जिंदड़िए रूवेगी। ठीक है बाबा जी, गुरद्वारा साहब आ रहा फ्रेम दे विच। आपां ननयोकी गुरद्वारा साहब दे विच खड़े हैं ते इत्थे इको सिख परिवार रहिंदा। रात ओह इत्थे आए सी, उन्हां नाल गल्लां बातां करदे रहे। बजुर्ग सी बापू हुणी ते बेबे हुणी। उन्हां ने दस्सिया कि इह गुरद्वारा साल 1931 दे विच बणिया ते इत्थे इको परिवार हुण रहिंदा। पहलां इत्थे होर परिवार हुंदे सीगे, कुछ आसे पासे मूव हो गए, होर दिशा नूं चले गए। तो जिहड़ा सिख परिवार रह रिहा इत्थे वह इस गुरद्वारा साहब की सेवा संभाल करते हैं। तो कमरे बने हुए एक दो रहने वास्ते, तो बाकी चढ़ती गलाला माहौल है, जगह बहुत सोहनी है। हुण इत्थों आपां अगे नूं वधांगे किनिया दे एक होर शहर पैंदा नायरी, इत्थों 60 किलोमीटर दूर आ ते उत्थे भी गुरद्वारा साहब हैगा। अज आपां उधर नूं चलांगे ते उत्थे जाके रहांगे। उदू पहलां राह दे विच क्वेटर आऊगा धरती दा अद्ध, उत्थे 10 मिनट खड़ के फटाफटवां खिंचांगे फिर गांह नूं जावांगे। आपां जिहड़े एक परिवार की आप गल करते बापू जी, हुण गुरद्वारा साहब आए ने इत्थे मत्था टेकन लई। ते बापू जी अपना नाम दस्सिओ। स्वरन सिंह हुंजन। स्वरन सिंह हुंजन, हाँ जी, हाँ जी। ये गुरद्वारा साहब कदों बनया? 1931 च बनया। ओके, ते इत्थे किन्ने क परिवार रहिंदे ने? हुण इस वेले तां अपने सिख परिवार तो है ही नहीं कोई खास, एक दो परिवार ने बस। असीं मेहनत असीं आ जिहड़े लुक आफ्टर करदे ते रहिंदे इत्थे परमानेंट। ठीक है जी, हाँ जी। ओके, ते ऊ सारे कीनिया दे विच किन्ने क सिख रहिंदे ने? हुणे अबाउट 30-40 हज़ार दा होणा। 30-40 हज़ार कुल सिख जिहड़े हां, इन्ने कहिंदे रफली। ठीक है जी, ठीक है जी, ठीक है। चलो बहुत बहुत धन्यवाद। तुहाडे बारे ना किसी ने यूट्यूब ते कमेंट किया होया सी बापू जी, हाँ जी, ओके, कि वह इत्थे रहिंदे ने। तुसीं किहड़े साल दे रह रहे हो इत्थे कीनिया दे विच? वैल मेरा बर्थ तां इत्थे दा जी, ते मेरे फादर हुणी यू नो बिटवीन 1935-40 दे विचाले आए ने। 1930 ਦੇ ਲਾਗੇ ਤਾਗੇ? 1935-1940 ਦੇ ਵਿਚਾਲੇ ਆਏ ਨੇ। ਉਹ ਤਾਂ ਕੀ ਨੇ ਤਾਂ ਉਸ ਤੋਂ ਪਹਿਲਾਂ ਵੀ ਆਏ ਨੇ, ਹੋਰ ਜਗ੍ਹਾ ਕੰਮ ਕੀਤਾ ਉਹਨਾਂ, ਲੇਕਿਨ ਨਯੂਕੀ 'ਚ ਉਸ ਲਈ ਆਏ ਨੇ। ਠੀਕ ਹੈ ਬਾਬਾ ਜੀ, ਠੀਕ ਹੈ, ਠੀਕ ਹੈ। ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ। ਥੈਂਕ ਯੂ ਵੈਰੀ ਮਚ, ਚੜ੍ਹਦੀ ਕਲਾ। ਠੀਕ ਹੈ, ਧੰਨਵਾਦ ਤੁਹਾਡਾ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਜੋਗੀ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ, ਜੀ ਆਇਆਂ ਨੂੰ ਗੁਰਦੁਆਰਾ ਨਨਯੋਕੀ। 1947 ਦੇ ਵਿੱਚ ਇਹ ਗੇਟ ਬਣਿਆ। ਗੁਰਦੁਆਰਾ ਸਾਹਿਬ ਉਦੋਂ ਪਹਿਲਾਂ ਬਣਾਇਆ ਸੀ, ਗੇਟ ਬਾਅਦ ਦੇ ਵਿੱਚ ਬਣਾਇਆ। ਸਿੱਖ ਟੈਂਪਲ ਚੰਗੀ ਤਰ੍ਹਾਂ ਆਰਾਮ ਕੀਤਾ ਹੋਵੇ, ਬੰਦਾ ਨਹਾਤਾ ਹੋਵੇ, ਵਧੀਆ ਮਾਹੌਲ ਵੱਜਾ, ਫਿਰ ਸਾਈਕਲ ਚਲਾਉਣ ਦਾ ਬਹੁਤ ਸਵਾਦ ਆਉਂਦਾ। ਸਵੇਰ ਦਾ ਵੇਲਾ ਜਵਾਕ ਸਕੂਲਾਂ ਨੂੰ ਚੱਲੇ ਆ ਅਤੇ ਸ਼ਹਿਰ ਅੰਗੜਾਈਆਂ ਭਰੀ ਜਾਂਦਾ। ਮਿਊਜ਼ਿਕ ਚੱਲਦਾ ਇਹਨਾਂ ਦੇ ਮੋਟਰਸਾਈਕਲਾਂ 'ਤੇ, ਬੋਡਾ ਬੋਡਾ ਜਿਹੜੀਆਂ ਟੈਕਸੀਆਂ ਨੇ ਇਹਨਾਂ ਦੀਆਂ। ਕਿਤੇ LPG ਵਿਕ ਰਹੀ ਆ, ਕਿਤੇ ਬੈਂਕਾਂ ਦੇ ਬੋਰਡ, ਅਤੇ ਦੁਕਾਨਾਂ ਅੱਡੋ ਅੱਡੀ ਖੁੱਲ੍ਹੀ ਜਾਂਦੇ ਨੇ। ਵੱਡਾ ਸ਼ਹਿਰ ਆ ਨਨਯੋਕੀ ਇਸ ਇਲਾਕੇ ਦਾ। ਇਹ ਆ ਜੀ ਧਰਤੀ ਦਾ ਅੱਧ, ਕੀਨੀਆਂ ਦਾ ਸਾਈਨ ਇਜ਼ ਔਨ ਦਾ ਇਕੁਐਟਰ ਨਯੋਕੀ। ਅਲਟੀਟਿਊਡ 6399 ਫੁੱਟ, ਫੋਟੋਆਂ ਖਿੱਚੀ ਜਾਂਦੇ ਨੇ। ਇਹਨਾਂ 'ਚੋਂ ਕਿਸੇ ਨੂੰ ਫੋਨ ਫੜਾ ਕੇ ਮੈਂ ਫੋਟੋਆਂ ਖਿੱਚ ਲੈਂਦਾ ਪਹਿਲਾਂ, ਉਦੋਂ ਬਾਅਦ ਅਗਲੀ ਗੱਲਬਾਤ ਕਰਾਂਗੇ। ਇਟਸ ਔਨ ਨਾਓ, ਜਸਟ ਹੋਲਡ ਇਟ ਲਾਈਕ ਸਮਾਲ ਦਿਸ, ਗੁੱਡ। ਜਦੋਂ ਐਂ ਵੀਡੀਓ ਬਣਾਉਣੀਆਂ ਹੁੰਦੀਆਂ ਪਹਿਲਾਂ ਕੋਈ ਬੰਦਾ ਲੱਭਣਾ ਪੈਂਦਾ, ਉਹਦੇ ਹੱਥ 'ਚ ਫੋਨ ਫੜਾਉਣਾ ਪੈਂਦਾ, ਕਈ ਵਾਰੀ ਉਹ ਪੈਸੇ ਵੀ ਮੰਗ ਲੈਂਦਾ ਅਤੇ ਆਪਾਂ ਦੇਣੇ ਪੈਂਦੇ ਆ। ਇਸ ਵੇਲੇ ਆਪਾਂ ਧਰਤੀ ਦੇ ਅੱਧ ਵਿੱਚ ਖੜ੍ਹੇ ਹਾਂ, ਇਕੁਐਟਰ 'ਤੇ ਖੜ੍ਹੇ ਹਾਂ। ਕਈ ਦਿਨਾਂ ਦੇ ਆਪਾਂ ਆਪਣੀਆਂ ਵੀਡੀਓ ਵਿੱਚ ਇਸ ਗੱਲ ਦਾ ਜ਼ਿਕਰ ਕਰਦੇ ਹੋਣੇ ਵੀ ਆਪਾਂ ਇਕੁਐਟਰ 'ਤੇ ਪਹੁੰਚਾਂਗੇ। ਇਕੁਐਟਰ ਕੀ ਆ? ਧਰਤੀ ਦੇ ਵਿਚਕਾਰ, ਧਰਤੀ ਗੋਲ ਆ, ਉਹਦਾ ਅੱਧ ਆ ਇਹ, ਵਿਚਕਾਰਲੀ ਲਾਈਨ ਆ ਜਿਹੜੀ। ਇਹ ਲਾਈਨ ਧਰਤੀ ਨੂੰ ਦੋ ਹਿੱਸਿਆਂ ਵਿੱਚ ਵੰਡਦੀ ਆ, ਨੌਰਥ ਵਾਲਾ ਪਾਸਾ ਅਤੇ ਸਾਊਥ ਵਾਲਾ ਪਾਸਾ। ਇਹ ਬੜੀ ਹੈਰਾਨੀ ਵਾਲੀ ਗੱਲ ਆ ਕਿ ਦੁਨੀਆ ਦੀ ਜਿਹੜੀ 80% ਜਨਸੰਖਿਆ ਪਾਪੂਲੇਸ਼ਨ ਆ ਉਹ ਨੌਰਥ 'ਚ ਵੱਸਦੀ ਆ,
ਤੇ 20 ਫੀਸਦੀ ਲੋਕ ਆ ਜਿਹੜੇ ਉਹ ਹੇਠਾਂ ਵੱਸਦੇ ਨੇ ਸਾਊਥ ਵਾਲੇ ਪਾਸੇ ਨੂੰ। ਤੇ ਇਹ ਜਿਹੜੀ ਇਕੁਐਟਰ ਲਾਈਨ ਆ ਇਹ ਕੁੱਲ 13 ਦੇਸ਼ਾਂ ਵਿੱਚ ਦੀ ਲੰਘਦੀ ਆ। ਉਹਦੇ ਵਿੱਚ ਕੀਨੀਆ ਆ ਜਾਂਦਾ, ਉਹਦੇ ਵਿੱਚ ਇੰਡੋਨੇਸ਼ੀਆ ਆ ਜਾਂਦਾ, ਐਕਵਾਡੋਰ ਆ ਜਾਂਦਾ, ਬ੍ਰਾਜ਼ੀਲ ਆ ਜਾਂਦਾ, ਮਾਲਦੀਵਸ ਦੇ ਟਾਪੂ ਆ ਨਿੱਕੇ ਨਿੱਕੇ ਆਪਾਂ ਦੇਖਦੇ ਹਾਂ ਉਹ ਵੀ ਇਹਤੇ ਪੈ ਜਾਂਦੇ ਨੇ, ਅਤੇ ਸੋਮਾਲੀਆ ਆ ਜਾਂਦਾ, ਕੁਛ ਹੋਰ ਦੇਸ਼ ਹੋਣਗੇ ਜਿਨ੍ਹਾਂ ਦੇ ਮੈਨੂੰ ਨਾਂ ਹੁਣ ਚੇਤੇ ਨਹੀਂ। ਅਤੇ ਇਹ ਧਰਤੀ ਨੂੰ ਵੰਡਣ ਵਾਲੀ ਲਾਈਨ ਆ। ਸਨਸੈੱਟ ਅਤੇ ਸਨਰਾਈਜ਼ ਆ ਜਿਹੜਾ ਉਹ ਇੱਥੇ ਇੱਕੇਦਮ ਹੋ ਜਾਂਦਾ। ਇਕੁਐਟਰ ਦੇ ਨੇੜੇ ਤੇੜੇ ਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਹਰ ਵੇਲੇ ਸਾਲ ਦੇ ਹਰ ਇੱਕ ਮਹੀਨੇ ਉਹ ਇੱਕੋ ਜਿਹਾ ਰਹਿੰਦਾ, ਬਹੁਤੀ ਗਰਮੀ ਨਹੀਂ ਪੈਂਦੀ ਅਤੇ ਬਹੁਤੀ ਠੰਡ ਨਹੀਂ ਪੈਂਦੀ। ਇਹਦੀ ਕਹਾਣੀ ਆ ਇਕੁਐਟਰ ਦੀ। ਹੁਣ ਇੱਥੇ ਕੁਛ ਪਾਣੀ ਰੱਖੀ ਬੈਠੇ ਨੇ, ਉਹਦਾ ਨਾ ਕੁਛ ਕਰਕੇ ਵੀ ਦਿਖਾਉਂਦੇ ਹੋਣਗੇ, ਉਹ ਪਤਾ ਨਹੀਂ ਮੈਨੂੰ ਕੀ ਕਰਦੇ ਨੇ ਕੀ ਨਹੀਂ, ਉਹ ਮੇਰੇ ਖਿਆਲ 'ਚ ਐਡੀ ਲੋੜ ਵੀ ਨਹੀਂ। ਅਤੇ ਹੁਣ ਆਪਾਂ ਇਕੁਐਟਰ ਦੇ ਦੇਖ ਲਿਆ, ਫੋਟੋਆਂ ਫਾਟੋਆਂ ਖਿੱਚ ਲਈਆਂ, ਲੈਟੀਟਿਊਡ ਕੀ ਹੁੰਦਾ, 00 ਇੱਥੇ ਅੱਗੇ ਹੋ ਜਾਂਦਾ ਹੁੰਦਾ। ਧਰਤੀ ਦਾ ਸਭ ਤੋਂ ਵੱਡਾ ਜਿਹੜਾ ਸਰਕਲ ਆ ਉਹ ਇੱਥੇ ਆਪਾਂ ਕਹਿ ਸਕਦੇ ਹਾਂ ਵੀ ਇਹ ਸਰਕਲ ਆ ਜਿਹੜਾ ਧਰਤੀ ਦੇ ਐਂ ਬਲੇਟੇ ਨੂੰ ਐਂ ਲੈਂਦਾ। ਚੱਲਦੇ ਹਾਂ ਹੁਣ ਆਪਾਂ ਅੱਗੇ ਨੂੰ, ਦੇਖ ਲਿਆ ਨਜ਼ਾਰਾ, ਕਿਉਂਕਿ ਇਹ ਜਗ੍ਹਾ ਖਾਸ ਆ, ਮਸ਼ਹੂਰ ਆ ਕੀਨੀਆ ਦੇ ਵਿੱਚ। ਇੱਥੇ ਲੋਕ ਆਉਂਦੇ ਨੇ ਜਿਹੜੇ ਲੰਘਦੇ ਟੱਪਦੇ, ਇੱਥੇ ਖੜ੍ਹ ਕੇ ਉਹ ਫੋਟੋਆਂ ਖਿੱਚਦੇ ਨੇ। ਲਾਈਨ ਲੱਗੀ ਹੋਈ ਆ, ਕੁਛ ਹੋਰ ਖੜ੍ਹੇ ਆ, ਉਹਨਾਂ ਨੂੰ ਆਪਾਂ ਮੌਕਾ ਦੇਈਏ ਅਤੇ ਆਪਾਂ ਗਾਹ ਨੂੰ ਚੱਲੀਏ। ਥੈਂਕ ਯੂ ਬ੍ਰਦਰ। ਇਹ ਬਾਈ ਨੇ ਮੇਰੀ ਵੀਡੀਓ ਬਣਾਈ ਸੀ ਫੋਨ ਫੜ ਕੇ, ਅਤੇ ਇਹ ਨਾ ਕੁਛ ਕਰਕੇ ਦਿਖਾਊਗਾ ਪਾਣੀ ਨਾਲ, ਇਕੁਐਟਰ 'ਤੇ ਵੀ ਆਹ ਚੀਜ਼ ਹੁੰਦੀ ਆ। ਇਹ ਮੈਂ ਪੁੱਛਿਆ ਕਿੰਨੇ ਪੈਸੇ, ਇਹ ਕਹਿੰਦਾ 1000 ਲਊਂਗਾ ਸ਼ਿਲਿੰਗ। ਮੈਂ ਇਹਨੂੰ ਸਿੱਧਾ ਹੀ ਕਿਹਾ, ਮੈਂ ਵੀ ਮੈਂ ਤੈਨੂੰ 200 ਦਊਂਗਾ। ਇਹ ਕਹਿੰਦਾ ਆਰ ਯੂ ਸੀਰੀਅਸ? ਮੈਂ ਕਿਹਾ ਮੈਂ ਸੀਰੀਅਸ ਹੀ ਹਾਂ, ਜੇ 200 ਲੈਣਾ ਤਾਂ ਕਰ ਲਾ ਗੱਲ। ਫਿਰ 300 'ਚ ਇਹਦੇ ਨਾਲ ਸੌਦਾ ਨਿਬੜਿਆ। ਕੱਲ੍ਹ ਸਗੋਂ ਦੀ ਇੱਥੇ ਖੜ੍ਹਾ ਸੀ ਉਹ 500 ਮੰਗਦਾ ਸੀ, 300 'ਚ ਇਹਦੇ ਨਾਲ ਸੌਦਾ ਨਿਬੇੜਿਆ। ਅਤੇ ਹੁਣ ਇਹ ਪਾਣੀ ਨਾਲ ਕੋਈ ਜ਼ੋਰ ਕਰਕੇ ਦਿਖਾਊਗਾ, ਅੰਗਰੇਜ਼ੀ 'ਚ ਬੋਲੂਗਾ। ਜੇ ਮੈਨੂੰ ਸਮਝ ਨਾ ਆਈ ਤਾਂ ਤੁਸੀਂ ਟ੍ਰਾਂਸਲੇਟ ਕਰਕੇ ਮੈਨੂੰ ਜ਼ਰੂਰ ਸਮਝਾ ਦਿਓ, ਬਾਕੀ ਦੇਖਦੇ ਹਾਂ ਆਪਾਂ। ਯੈਸ ਬ੍ਰਦਰ, ਡੂ ਇਟ। ਓਕੇ, ਸੋ ਜਸਟ ਟੂ ਵੈਲਕਮ ਯੂ ਐਗਜ਼ੈਕਟਲੀ ਐਟ ਦ ਮਿਡਲ ਆਫ ਦ ਵਰਲਡ। ਯੈਸ, ਵੀ ਆਰ ਨਾਓ ਐਟ ਦ ਸੈਂਟਰ ਆਫ ਦ ਵਰਲਡ। ਸੈਂਟਰ ਆਫ ਦ ਵਰਲਡ, ਯਾ। ਮੀਨਵਾਈਲ ਮਾਈ ਨੇਮ ਇਜ਼ ਡਾਕਟਰ ਵਿਲੀਅਮ। ਓਕੇ, ਥੈਂਕ ਯੂ ਵੈਰੀ ਮਚ। ਯੈਸ, ਵੈਲਕਮ ਅਗੇਨ। ਸੋ ਦ ਇਕੁਐਟਰ ਇਜ਼ ਐਨ ਇਮੈਜਿਨਰੀ ਲਾਈਨ। Yes, that divides the world into two. Yes, so when you move to the northern hemisphere, when the earth is spinning, the magnetic pole will, when the earth is spinning, will make the water go clockwise direction. Okay, northern hemisphere, it's clockwise when we go the that side, that's the other upside, north side. Yeah, lower side is southern hemisphere, the water will spin counterclockwise. Okay, then exactly at a minimum distance where the line is crossing, yes, crossing, there is no rotation. No. Okay, let's see. We have to move like 20 meters away. 20 meters away. Yeah, to move from the imaginary line. Okay, okay. So we start with north. Okay, let's go. Yeah. ਹੁਣ ਆਪਾਂ ਨੌਰਥ ਵਾਲੇ ਪਾਸੇ ਚੱਲੇ ਹਾਂ। ਨੌਰਥ ਵਾਲੇ ਪਾਸੇ ਕਹਿੰਦਾ ਵੀ ਇਹ ਕਲੋਕ ਵਾਈਜ਼ ਘੁੰਮੂ, ਅਤੇ ਸਾਊਥ ਵਾਲੇ ਪਾਸੇ ਸ਼ਾਇਦ ਐਂਟੀ ਕਲੋਕ ਵਾਈਜ਼ ਘੁੰਮੂਗੀ। 20 ਮੀਟਰ ਦੂਰ ਜਾਣਾ, ਇਹ ਜਿਹੜੀ ਮੇਨ ਲਾਈਨ ਆ, ਇਕੁਐਟਰ ਲਾਈਨ ਆ, ਉਹ ਤੋਂ ਆਪਾਂ ਹੁਣ ਪਾਸੇ ਨੂੰ ਹੋ ਗਏ। So at this particular point, yes, you just need to look at the behavior of the water. Behavior of water, okay. Yeah, do you see anything happening? The bamboos, what are they doing? This is like this? Yes, yes. Okay. Yes, because we are in northern hemisphere. Okay. Yeah. Then let it drain. Let it all drain? Before it was not draining. Yes. Before. It's rotate like this. Yes, we have seen that. Now when it is draining, yes, the whirlpool and the shadow must come in. Yeah, shadow this can side. You see the whirlpool? Yes, I see. And the shadow? Yeah, because the earth is still spinning. Okay. When you stop, yeah, they both disappear. Say, get the point? When it is not draining, no whirlpool, no shadow. ਨੋ ਸ਼ੈਡੋ, ਸਮਝ ਗਿਆ ਮੈਂ। ਯੈਸ, ਇਹ ਤਾਂ ਗੱਲ ਸਾਫ ਹੀ ਆ ਵੀ ਜਦੋਂ ਘਰੋਲਾ ਨਹੀਂ ਪੈ ਰਿਹਾ ਤਾਂ ਫਿਰ ਉਹ ਸ਼ਾਮ ਵੀ ਨਹੀਂ ਬਣਦੀ ਉਹਦੀ। ਐਂਡ ਦੈਨ ਵੀ ਹੈਵ ਦ ਸਪਾਈਰੋਸ। ਯੈਸ, ਆ ਜਿਹੜੀ ਇਹਦੀ ਧਾਰ ਆ ਪਾਣੀ ਦੀ, ਇਹ ਘੋਕ ਰਹੀ ਹੈ ਨਾ ਗੋਲ ਗੋਲ, ਇਹ ਨੌਰਥ ਵਾਲੇ ਨੂੰ ਘੁੰਮ ਰਹੀ ਹੈ। ਠੀਕ ਆ, ਆਈ ਅੰਡਰਸਟੈਂਡ ਬ੍ਰਦਰ? ਦੈਨ ਠੀਕ ਆ, ਠੀਕ ਆ, ਸਮਝ ਗਿਆ ਕਹਾਣੀ ਮੈਂ ਇਹਦੀ। Okay, and the farther you go, the faster the rotation. This is clockwise. This is clockwise. Clockwise. Yes. Okay. Now let's go to south side. Southern hemisphere now.
चल फिर दूजा पासा देखी जाके जिधर नू दौड़ी जानी है उधर तो दूजा पासा है। घाड़ियाँ की समझ आ गई अपन भी है, जो आप साउथ वाले पासे चल जावे तो यह एंटी क्लॉकवाइज घूमूगा। यदा कहने का मतलब ये इधर दुकाना बनिया हुई ने बहुत सारिया, क्योंकि दसी जाना भी जमें लोग इतने आके खड़ते हैं तो करके इतने खरीदारी कर लेंगे हो गए। लेट्स डू दिस इज साउथ हेमिस्फीयर। So when it is not raining, we can only see the Babu standing anti-clockwise. Only that. Anti-clockwise. Yeah. Not unless you let it rain, that yes. is when you can see the Wapu and the shadow. Okay. You get the point now. When it is not raining, you can't see the Wapu, you can't see the shadow. You cannot see the spilos. So it's either way. We have to make sure we go one by one. See now? This is the same thing. No, it's not the same. When it is not raining, it can take us the whole day. The spin of the water, literally, will show anti-clockwise. Now I understand what you mean. No, it is anti-clockwise. I understand what you mean. See, but wait. Let's do the spilos. Let's do the spilos first, very quickly. See the spilos? I see this. Yeah. Then make use of the... Oh, I understand. Without the indicators, you cannot tell. Now this is anti-clockwise. Anti-clockwise. This, okay. Yeah. This is all the procedure, this. Yes. Okay, good. Yes. I understand what you want to say. Yes. Thank you. And now in the middle. Now in the middle. Yes. Exactly. Zero, zero. Yes. Where you can see the signboard. This zero, is actual zero. Line. Actual line. Yeah. Of course, it is a little bit wide. Okay, okay. But not beyond 20 meters either way. Little bit wide. Yes. ठीक है, थोड़ी जी चौड़ी होती है, भी इतनी ज़्यादा नहीं होती है। Okay, drop this in this. Okay. समझ गया कहानी वीरे। बेचारे वो stable रहती है। North वाले पासे जाके clockwise, south वाले पासे जाके anti clockwise, एक कहानी है। I understand this all circumstance. Thank you. Look here. ਇੱਥੇ ਧਾਰ ਐਨ ਸਿੱਧੀ ਡਿੱਗਦੀ ਆ, ਉੱਥੇ ਜਾ ਕੇ ਘੁੰਮਦੀ ਆ ਨਾ ਧਾਰ, ਇਹ ਕਹਾਣੀ ਆ ਸਾਰੀ। ਇੱਥੋਂ ਦੀ ਸੜਕ ਦੀ ਇੱਕ ਸਮੱਸਿਆ ਕਿ ਜੇ ਆਪਾਂ ਮੇਨ ਰੋਡ ਦੇ ਉੱਤੇ ਸਾਈਕਲ ਚਲਾਉਂਦੇ ਹਾਂ ਤਾਂ ਦੂਜੇ ਜਿਹੜੇ ਪਿੱਛੋਂ ਸਾਧਨ ਆਉਂਦੇ ਉਹਨਾਂ ਨੂੰ ਸਮੱਸਿਆ ਹੁੰਦੀ ਆ। ਜੇ ਆਪਾਂ ਇੱਥੇ ਚਲਾਉਂਦੇ ਹਾਂ ਜੇ ਤਾਂ ਇਸ ਵੇਲੇ ਚਲਾਇਆ ਜਾਂ ਚਲਾਈ ਜਾਂਦੇ ਹਾਂ, ਇੱਥੇ ਸਾਈਕਲ ਪੈਂਚਰ ਵੱਧ ਹੁੰਦਾ ਕਿਉਂਕਿ ਇਕੱਲੀ ਕੇਰੀ ਜੀ ਵਿਛਾਈ ਆ ਉੱਤੇ, ਲੁੱਕ ਪਾਉਣ ਦੀ ਇਹ ਘੌਲ ਕਰ ਗਈ ਇਹਦੇ ਉੱਤੇ ਚੱਜ ਨਾਲ। ਅਤੇ ਇਹਦੇ ਕੋਈ ਸੂਈ ਪਈ ਹੁੰਦੀ ਆ, ਕੋਈ ਕੰਡਾ ਕੁੰਡਾ, ਇਹ ਛੇਤੀ ਠਿੱਠ ਕਰਦਾ, ਕੱਚ ਵੀ ਪਿਆ ਹੁੰਦਾ ਵਿੱਚ। ਕੱਲ੍ਹ ਪਰਸੋਂ ਮੈਨੂੰ ਇੱਥੇ ਇੱਕ ਗੋਰਾ ਮਿਲਿਆ ਅਤੇ ਉਹ ਗੋਰੇ ਨੇ ਮੈਨੂੰ ਦੱਸਿਆ, ਕਹਿੰਦਾ ਵੀ ਅਸੀਂ 20,000 ਬ੍ਰਿਟਿਸ਼ਰ ਹੈਗੇ ਹਾਂ, ਅੰਗਰੇਜ਼ ਹੈਗੇ ਹਾਂ, ਜਿਹੜੇ ਇਹ ਦੇਸ਼ ਦੇ ਵਿੱਚ ਅਸੀਂ ਰਹਿੰਦੇ ਹਾਂ, ਅਤੇ ਸਾਡੇ ਕੋਲ ਕੀਨੀਆ ਦੀ ਸਿਟੀਜ਼ਨਸ਼ਿਪ ਆ, ਅਤੇ ਅਸੀਂ ਇੱਥੇ ਆਪਦੇ ਕਾਰੋਬਾਰ ਕਰਦੇ ਹਾਂ। ਉਹਦੀ ਬਾਈ ਦੀ ਉਮਰ ਸੀਗੀ 60-70 ਸਾਲ ਦਾ ਸੀਗਾ ਉਹ, ਅਤੇ ਕਹਿੰਦਾ ਵੀ ਮੇਰੇ ਮਾਪੇ ਇੱਥੇ ਆਏ ਸੀਗੇ, ਅਤੇ ਕਹਿੰਦਾ ਮੇਰਾ ਜਨਮ ਇਸੇ ਦੇਸ਼ ਦਾ ਹੀ ਆ, ਕੀਨੀਆ ਦਾ ਹੀ, ਜਿਹੜੇ ਇਲਾਕੇ 'ਚ ਹੁਣ ਲੰਘੀ ਜਾਂਦੇ ਨਾ ਇੱਥੇ ਇਹਨਾਂ ਦਾ ਪ੍ਰਭਾਵ ਬਹੁਤ ਆ, ਗੋਰੇ ਵੇਖਦੇ ਹਨ ਦੋਵੇਂ ਪਾਸੇ, ਕੰਮ ਕਰ ਰਹੇ ਨੇ ਕੋਈ ਨਾ ਕੋਈ, ਜਾਂ ਉਹਨਾਂ ਨੇ ਇਹੋ ਜਿਹਾ ਕੁਛ ਖੋਲ੍ਹਿਆ ਹੋਇਆ, ਜਿਵੇਂ ਪਿੱਛੇ ਉਹ ਲੱਕੜ ਦੀ ਮੱਛੀ ਬਣਾਈ ਹੋਈ ਆ, ਖਾਣ ਪੀਣ ਵਾਲੇ ਜੁਗਾੜ ਖੋਲ੍ਹੇ ਹੋਏ ਆ, ਜਾਂ ਬ੍ਰਿਟਿਸ਼ ਆਰਮੀ ਦਾ ਇੱਥੇ ਕੈਂਪ ਵੀ ਹੈਗਾ, ਫੌਜੀ ਦਿਸੇ ਅੰਗਰੇਜ਼ ਉਹਨਾਂ ਦੀਆਂ ਗੱਡੀਆਂ ਸੀ, ਸੋ ਇਸ ਇਲਾਕੇ 'ਚ ਉਹਨਾਂ ਦਾ ਪ੍ਰਭਾਵ ਹੈਗਾ। ਅਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਵੀ ਸਾਡੀ ਲਗਭਗ 20,000 ਗਿਣਤੀ ਹੈ, ਵੀ ਅਸੀਂ 20,000 ਗੋਰੇ ਇਸ ਦੇਸ਼ ਦੇ ਵਿੱਚ ਰਹਿ ਰਹੇ ਹਾਂ। ਸਮਾਂ ਹੋ ਗਿਆ ਕਿੰਨਾ ਹੋ ਗਿਆ, 1 ਘੰਟਾ ਹੋ ਗਿਆ ਆਪਾਂ ਨੂੰ ਚੱਲਿਆਂ ਨੂੰ, 2,000 meters ਦਾ ਐਲਟੀਟਿਊਡ ਆ ਆਪਣਾ, ਅਤੇ ਹਜੇ 15 kilometers ਵਾਟ ਕੱਢੀ ਆ, ਹੌਲੀ ਹੌਲੀ ਆਪਾਂ ਅੱਗੇ ਨੂੰ ਵੱਧ ਰਹੇ ਹਾਂ। ਚੜ੍ਹਾਈਆਂ ਚੜ੍ਹ ਕੇ ਉਤਰਾਈਆਂ ਉਤਰ ਕੇ ਐਲਟੀਟਿਊਡ ਉਨਾ ਕੀ ਰਹਿੰਦਾ, ਜਿੰਨਾ ਕੁ ਆਪਾਂ ਉਤਰ ਰਹੇ ਹਾਂ ਉਨਾ ਕੁ ਆਪਾਂ ਚੜ੍ਹਾਈ ਚੜ੍ਹ ਰਹੇ ਹਾਂ। ਮੌਸਮ ਸੋਹਣਾ, ਮੌਸਮ ਇੰਨਾ ਕੁ ਸੋਹਣਾ ਵੀ ਐਂ ਜੀ ਕਰਦਾ ਵੀ ਯੋਗਟ ਜਿਹਾ ਜਿਹੜਾ ਲਿਆ ਸੀ ਕੱਲ੍ਹ ਇਹ ਖਾਧਾ ਜਾਵੇ, ਯੋਗਟ ਵਿਦ ਰੀਅਲ ਪਾਈਨਐਪਲ ਐਂਡ ਕੋਕੋਨਟ। ਵਾਹਿਗੁਰੂ।
ਬੱਸਾਂ ਇੱਥੇ ਸਿਰਫ ਲੰਮੇ ਰੂਟਾਂ 'ਤੇ ਚੱਲਦੀਆਂ ਨੇ, ਜਿਹਨਾਂ ਦੂਰ ਜਾਣਾ ਹੁੰਦਾ ਉਹ ਬੱਸਾਂ 'ਤੇ ਜਾਂਦੇ ਆਉਂਦੇ ਆ, ਲੋਕਲ ਲੋਕ ਆਹ ਜਿਹੜੀਆਂ ਵੈਨਾਂ ਨੇ ਇਹਨਾਂ 'ਤੇ ਜਾਂਦੇ ਆ, ਅਤੇ ਜਾਂ ਇਦੋਂ ਵੀ ਨੇੜੇ ਜਾਣਾ ਹੋਵੇ ਤਾਂ ਫਿਰ ਉਹੀ ਬੋਡਾ ਬੋਡਾ ਟੈਕਸੀ ਮੋਟਰਸਾਈਕਲ ਉਹਨਾਂ ਦੀ ਵਰਤੋਂ ਕਰਦੇ ਆ। ਆਪਾਂ ਦੇਖਦੇ ਹਾਂ ਵੀ ਇੱਥੇ ਹਰਿਆਲੀ ਆ ਸਾਰੇ ਪਾਸੇ, ਅਤੇ ਗਾਵਾਂ ਚਰਦੀਆਂ ਫਿਰਦੀਆਂ ਨੇ ਥਾਂ ਥਾਂ 'ਤੇ, ਤਾਂ ਕਰਕੇ ਇਸ ਇਲਾਕੇ ਦੇ ਵਿੱਚ ਗਾਵਾਂ ਦਾ ਦੁੱਧ ਮਿਲ ਜਾਂਦਾ। ਜਿੱਥੇ ਗੁਰਦੁਆਰਾ ਸਾਹਿਬ ਮੈਂ ਰਾਤ ਰਿਹਾ ਉਹ ਦੱਸ ਰਹੇ ਸੀ 70 ਸ਼ਿਲਿੰਗ ਨੂੰ ਦੁੱਧ ਮਿਲਦਾ ਗਾਵਾਂ ਦਾ, ਉਹੀ ਆਪਣਾ 50 ਰੁਪਏ ਲੀਟਰ ਦੁੱਧ ਮਿਲਦਾ ਇੱਥੇ। ਉਹ ਸਾਂਭੀ ਬੈਠੇ ਦੁੱਧ ਫਰਿੱਜ ਦੇ ਵਿੱਚ, ਮਲਾਈਆਂ ਮਲੂਈਆਂ ਵਧੀਆ। ਪਿੱਛੇ ਮਾਰੂਥਲ ਸੀ, ਉੱਥੇ ਦੁੱਧ ਸੀ ਬੋਤਿਆਂ ਦਾ, ਪੋਤੀਆਂ ਦਾ, ਉਹ ਦੁੱਧ ਪੀਂਦੇ ਰਹੇ, ਅਤੇ ਹੁਣ ਇੱਥੇ ਗਾਵਾਂ ਵਾਲਾ ਕੰਮ ਚੱਲ ਪਿਆ। ਤਾਂ ਕਰਕੇ ਆਹ ਦਹੀਂ ਇਹੋ ਜਿਹਾ ਕੋਈ ਡੇਰੀ ਪ੍ਰੋਡਕਟ ਪਨੀਰ ਪਨੂਰ ਇੱਧਰਲੇ ਪਾਸੇ ਮਿਲ ਰਹੇ ਨੇ। ਨਿਉਕੀ ਦਾ ਵੱਡਾ ਹੀ ਸੀ ਨਾ ਪ੍ਰੋਗਰਾਮ, ਉੱਥੇ ਮਾਲ ਮੂਲ ਵਾਹਵਾ ਕੋਈ ਬਣਿਆ ਹੋਇਆ ਸੀ, ਸਾਰਾ ਕੁਛ ਸੀ ਉੱਥੇ। ਇੱਕ ਬਾਈ ਹੁਣੀ ਆ ਰਹੇ ਨੇ ਇੱਧਰੋਂ ਹੁਣ ਨਰੋਬੀ ਵੱਲੋਂ, ਅੱਜ ਦਾ ਰੋਟੀ ਪਾਣੀ ਉਹਨਾਂ ਨਾਲ ਬਹਿ ਕੇ ਇੱਥੇ ਖਾਵਾਂਗੇ ਸੜਕ ਦੇ ਕੰਢੇ ਕਿਤੇ। ਉਹਨਾਂ ਦਾ ਕੱਲ੍ਹ ਪਰਸੋਂ ਦਾ ਗੱਲ ਹੋਈ ਜਾਂਦੀ ਹੈ, ਕਹਿੰਦੇ ਭਾਈ ਵੀ ਅਸੀਂ ਰੋਟੀ ਪਕਾ ਕੇ ਲਿਆਉਣੇ ਤੁਹਾਡੇ ਲਈ, ਅਤੇ ਅੱਜ ਇੱਥੇ ਬਹਿ ਕੇ ਉਹ ਖਾਵਾਂਗੇ। ਇੱਥੇ ਜਹਾਜ਼ ਉੱਡੇ ਫਿਰਦੇ, ਨਿੱਕੇ ਨਿੱਕੇ ਜਹਾਜ਼ ਨਹੀਂ ਹੁੰਦੇ ਗਾਣਿਆਂ 'ਚ, ਪੰਜਾਬੀ ਗਾਣਿਆਂ 'ਚ ਹੁੰਦੇ ਜਿਹੜੇ, ਉਹ ਇੱਥੇ ਨਿੱਕਾ ਜਿਹਾ ਬਣਿਆ ਹੋ ਕੇ ਏਅਰ ਸਟ੍ਰਿਪ ਪਿੱਛੇ ਉਹ ਰੌਣਕਾਂ ਲਾਈ ਬੈਠੇ ਨੇ, ਟ੍ਰੈਫਿਕ ਵੱਧ ਰਿਹਾ। ਆਲਾ ਦੁਆਲਾ ਬਹੁਤ ਸੋਹਣਾ, ਅਸਮਾਨ ਬਹੁਤ ਸੋਹਣਾ, ਬੱਦਲ ਸੋਹਣੇ ਆ, ਆਹ ਨਾਲ ਨਾਲ ਰੇਲ ਦੀ ਲਾਈਨ ਜਾਂਦੀ ਆ ਸੜਕ ਦੇ ਬਰਾਬਰ ਉੱਪਰ, ਸਭ ਕੁਝ ਸੋਹਣਾ, ਪਰ ਸੜਕ ਦੀ ਕੰਨੀ ਨਹੀਂ ਸੋਹਣੀ ਜਿੱਥੇ ਅੱਜ ਸਾਈਕਲ ਚਲਾਉਣਾ ਪੈ ਰਿਹਾ, ਕਿਉਂਕਿ ਟ੍ਰੈਫਿਕ ਆਵਾਜਾਈ ਇੱਧਰ ਵੱਧ ਰਹੀ ਹੈ ਜਿਵੇਂ ਜਿਵੇਂ ਆਪਾਂ ਸ਼ਹਿਰਾਂ ਨੂੰ ਲੰਘਦੇ ਹਾਂ, ਅਤੇ ਤਾਂ ਕਰਕੇ ਸਮੱਸਿਆ ਉਹੀ ਜਿਹੜੀ ਅਕਸਰ ਮੇਰੇ ਨਾਲ ਹੁੰਦੀ ਹੈ, ਇਟਸ ਗੋਟ ਪੰਕਚਰ ਅਗੇਨ। ਅੱਜ ਮੈਂ ਥੋੜ੍ਹਾ ਹੀ ਪੰਧ ਕੱਢਣਾ, 60 ਕਿਲੋਮੀਟਰ, 28 ਕਿਲੋਮੀਟਰ ਆ ਗਿਆ, ਅਤੇ 32-33 ਕਿਲੋਮੀਟਰ ਹੋਰ ਜਾ ਕੇ ਟਿਕਾਣਾ ਆ ਜਾਣਾ ਨਾਇਰੀ, ਉੱਥੇ ਵੀ ਗੁਰਦੁਆਰਾ ਸਾਹਿਬ ਆ। ਬੱਤੀ ਕਿਲੋਮੀਟਰ ਸਫ਼ਰ ਕੱਢ ਕੇ ਆਪਾਂ ਇੱਕ ਜਗ੍ਹਾ 'ਤੇ ਖੜ੍ਹੇ ਹਾਂ, ਇੱਥੇ ਕੈਂਪਿੰਗ ਸਾਈਟ ਬਣੀ ਹੋਈ ਆ, ਪਰ ਕੈਂਪਿੰਗ ਸਾਈਟ ਤਾਂ ਬਣੀ, ਰੁਕਣਾ ਨਹੀਂ, ਬਾਈ ਹੁਣੀ ਆਏ ਨੇ, ਇਹ ਆਪਣੇ ਪੰਜਾਬੋਂ ਦੋਵੇਂ ਵੀਰ, ਇੱਕ ਬਾਈ ਹੁਣਾਂ ਦਾ ਨਾਮ ਆ ਅੰਮ੍ਰਿਤਪਾਲ, ਅਨੇ ਅਪਾਲ ਨਹੀਂ ਹੈਗਾ, ਅੱਧੇ ਸਰਨਾਮੀ ਹੋ ਮੇਰੇ ਤੁਸੀਂ ਅੰਮ੍ਰਿਤ, ਤੁਸੀਂ ਵੀ ਲੁਧਿਆਣੇ ਤੋਂ ਹੋ, ਤੁਸੀਂ ਬਾਈ ਤੁਸੀਂ ਵੀ ਲੁਧਿਆਣੇ ਤੋਂ, ਸਤਵਿੰਦਰ ਸਿੰਘ ਹੁਣੀ, ਅਤੇ ਇਹ ਰੋਟੀ ਪਾਣੀ ਲੈ ਕੇ ਆਏ ਨੇ ਆਹ ਗੱਡੀ 'ਤੇ ਆਏ ਉੱਧਰੋਂ, ਅਤੇ ਇੱਧਰ ਬਹਿ ਕੇ ਛਕਦੇ ਨਾਲੇ ਗੱਲਾਂ ਬਾਤਾਂ ਕਰਦੇ ਹਾਂ, ਮੌਸਮ ਬਹੁਤ ਸੋਹਣਾ ਇੱਥੋਂ ਦਾ, ਥੋੜ੍ਹੀ ਥੋੜ੍ਹੀ ਇੱਥੇ ਹੁਣ ਬੱਦਲਵਾਈ ਆ, ਅਤੇ ਆਹ ਇੱਕ ਕੈਂਪਿੰਗ ਸਾਈਟ ਬਣੀ ਹੋਈ ਆ, ਉਜਾੜ ਜਿਹਾ ਪਿਆ ਬੰਦ ਆ ਇਹ, ਇੱਥੋਂ ਬੰਦੇ ਨਾਲ ਗੱਲਬਾਤ ਕੀਤੀ ਬਾਈ ਹੁਣਾਂ ਨੇ, ਗੱਲਬਾਤ ਕਰਕੇ ਆਪਦੀਆਂ ਦਰੀਆਂ ਗਲੀਚੇ ਕੱਢ ਲਏ, ਅਤੇ ਹੁਣ ਇੱਥੇ ਬਹਿ ਕੇ ਭੋਜਨ ਛਕਿਆ ਜਾਊ। ਬਾਈ ਖਾਸਾ ਕੁਛ ਲਈ ਫਿਰਦੇ ਤੁਸੀਂ ਤਾਂ, ਹੈਂ ਕੀ ਬਾਤ ਆ, ਤੁਸੀਂ ਕੈਂਪਿੰਗ ਕੁੰਪਿੰਗ ਕਰਦੇ ਰਹਿੰਦੇ ਇੱਧਰ, ਤੁਸੀਂ ਜਾਂਦੇ ਹੋ ਸ਼ੇਰਾਂ ਕੋਲੇ? ਨੈਸ਼ਨਲ ਪਾਰਕ ਨਰੋਬੀ, ਅਤੇ ਮਸਾਈ ਮਾਰਾ ਤੁਹਾਨੂੰ ਦੂਰ ਪੈ ਜਾਂਦਾ? ਠੀਕ ਆ ਵੀਰੇ, ਬੈਠੋ ਬਾਈ, ਲਾਈਏ ਜੋੜੇ। ਐਂ ਜੰਗਲ ਦੇ ਵਿੱਚ ਮੰਗਲ ਲੱਗ ਜਾਂਦੇ ਨੇ, ਰੰਗ ਬਿਰੰਗਾ ਭੋਜਨ ਇਸ ਵੇਲੇ ਆਪਣੇ ਸਾਹਮਣੇ ਆ, ਪਿਛਲੇ ਦਿਨਾਂ 'ਚ ਜਿਹਨੂੰ ਆਪਾਂ ਦੇਖਣ ਨੂੰ ਤਰਸਦੇ ਸੀਗੇ। ਉੱਧਰ ਨਾ ਬਾਈ ਇਥੋਪੀਆ 'ਚ ਉਹ ਖਵਾਉਂਦੇ ਆ, ਤੁਸੀਂ ਕਦੇ ਵੇਖਿਆ ਅੰਜੇਰਾ? ਇੰਜੇਰਾ ਮੇਨ ਡਿਸ਼ ਆ ਉਹਨਾਂ ਦੀ, ਜਿਹਨੂੰ ਆਪਾਂ ਖੋਲ ਲਿਆ ਲੱਗਦਾ ਜਿਵੇਂ ਕੋਈ ਜਾਨਵਰ ਦੀ ਖੱਲ ਹੁੰਦੀ ਆ, ਖੂਨ ਹੀ ਖਾਧਾ ਇਹ ਤਾਂ। ਹਾਂ ਕਿੰਨੀਆਂ ਵਾਲਾ ਦਾ ਭੋਜਨ ਵੀ ਰਲਦਾ ਆਪਣੇ, ਰੋਟੀ ਆਪਣੇ ਵਾਂਗੂ ਲਾਉਂਦੇ ਆ ਬਾਈ ਇਹ, ਯੂਜ਼ ਕਰਦੇ ਨੇ ਦੂਜਾ ਮੱਕੀ ਨਾ ਮੈਦਾ, ਹਾਂ ਮੈਦਾ ਯੂਜ਼ ਕਰਦੇ ਨੇ ਜ਼ਿਆਦਾ ਇਹ।
ਇਥੋਪੀਆ ਵਾਲੇ ਥੋੜ੍ਹੇ ਬੇਹਿੰਮਤੇ ਲੱਗੇ ਬਾਈ ਇਹਨਾਂ ਦੇ ਮੁਕਾਬਲੇ, ਇਹ ਲੋਕ ਕੰਮ ਵੀ ਕਰਦੇ ਨੇ ਬਾਈ। ਹੁਣੀ ਕਹਿੰਦੇ ਵੀ ਕੱਲ੍ਹ ਪਰਸੋਂ ਬਾਈ ਯੂਟਿਊਬ 'ਤੇ ਕਮੈਂਟ ਪੜਿਆ, ਕਹਿੰਦੇ ਅਚਾਰ ਨਹੀਂ ਮਿਲ ਰਿਹਾ, ਅਚਾਰ ਵੀ ਲੈਂਦਾ। ਕਿਆ ਬਾਤ ਹੈ, ਆ ਜਾਓ ਬਾਈ ਲਾ ਲਓ ਜੋੜੇ ਤੁਸੀਂ ਵੀ। ਬਾਈ ਹੁਣ ਨਾਲ ਬਹਿ ਕੇ ਲੰਗਰ ਪ੍ਰਸ਼ਾਦਾ ਛਕਿਆ, ਦੁਪਹਿਰ ਦਾ ਵੇਲਾ ਗੱਲਾਂ ਬਾਤਾਂ ਕਰ ਰਹੇ ਅਸੀਂ ਬਾਈ ਅੰਮ੍ਰਿਤਪਾਲ ਅਤੇ ਸੁਤਵਿੰਦਰ ਸਿੰਘ ਹੁਣੀ। ਅੱਛਾ ਅੰਮ੍ਰਿਤਪਾਲ ਵੀਰੇ, ਤੁਸੀਂ ਅੰਮ੍ਰਿਤਪਾਲ, ਤੁਸੀਂ ਅਮਰ ਤੋਂ ਇਕੱਲੇ ਹੈ ਨਾ, ਤੁਸੀਂ ਆਹ ਮਾਈਕ ਚੱਕ ਲਿਓ ਪਹਿਲਾਂ ਤਾਂ। ਤੁਸੀਂ ਇੱਥੇ ਕੀ ਕੰਮ ਕਰਦੇ ਹੋ ਭਲਾ? ਮੈਂ ਵੀਰੇ ਮਕੈਨੀਕਲ ਇੰਜੀਨੀਅਰ ਹਾਂ ਇੱਥੇ। ਬਤੌਰ ਇੰਜੀਨੀਅਰ ਹੋ ਤੁਸੀਂ ਦੋਵੇਂ ਜਾਣੇ? ਹਾਂਜੀ ਹਾਂਜੀ। ਤੁਸੀਂ ਆਏ ਹੋ ਸਾਲ 2017 ਦੇ ਵਿੱਚ, 17 ਜਨਵਰੀ ਦੇ ਵਿੱਚ ਤੁਸੀਂ ਆਏ ਹੋ, 2000 2016 ਇੰਜੀਨੀਅਰ ਮਕੈਨੀਕਲ ਇੰਜੀਨੀਅਰ 2016 ਮਾਰਚ 2016 ਮਾਰਚ, ਠੀਕ। ਤੁਸੀਂ ਉਸ ਤੋਂ ਬਾਅਦ ਪੰਜਾਬ ਵੀ ਨਹੀਂ ਗਏ ਹੈ ਨਾ? ਮੈਂ ਤਾਂ ਕਿੱਥੇ ਗੇੜਾ ਲੱਗਿਆ ਪੰਜਾਬ ਦਾ, ਬੜਾ ਜੀ ਲੱਗ ਗਿਆ, ਬੜਾ ਜੀ ਲੱਗ ਗਿਆ ਕਹਿ ਸਕਦੇ, ਜੀ ਵੀ ਲੱਗ ਗਿਆ ਕੁਛ, ਟਾਈਮ ਵੀ ਹੁੰਦਾ ਵੀ ਨਹੀਂ ਹਲੇ ਟਾਈਮ ਆਇਆ ਦਾਣਾ ਪੈਣਾ ਹੀ ਖਾਣ ਦਾ ਉੱਥੇ ਜਾ ਕੇ। ਚਲੋ ਜਦੋਂ ਦੇਖਿਆ ਤਾਂ ਪਰਮਾਤਮਾ ਨੇ ਜ਼ਰੂਰ ਜਾਵਾਂਗੇ। ਜੀ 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 ਹਾਂਜੀ ਹਾਂਜੀ, ਚਲੋ ਵਧੀਆ ਬਾਈ, ਤੁਹਾਡਾ ਧੰਨਵਾਦ ਜੀ ਆਇਆਂ ਨੂੰ ਦੋਵੇਂ ਭਰਾਵਾਂ ਦਾ, ਅਤੇ ਹੁਣ ਤੁਹਾਨੂੰ ਮੈਂ ਨਰੋਬੀ ਜਾ ਕੇ ਮਿਲੂੰਗਾ। ਜ਼ਰੂਰ ਜੀ ਜ਼ਰੂਰ ਜ਼ਰੂਰ। ਨਰੋਬੀ ਤੁਸੀਂ ਕਿੰਨਾ ਆਉਣ ਜਾਣ ਬਣ ਜਾਓ ਤੁਹਾਨੂੰ ਨਰੋਬੀ ਇੱਥੋਂ? ਸਾਨੂੰ ਇੱਕ ਪਾਸਾ ਤਕਰੀਬਨ 200 ਕਿਲੋਮੀਟਰ ਦਾ ਪਿਆ, ਆਉਣ ਜਾਣ ਸਾਨੂੰ 400 ਕਿਲੋਮੀਟਰ। ਵਾਹ, ਇਹ 400 ਕਿਲੋਮੀਟਰ ਤੋਂ ਬਾਈ ਹੁਣੀ ਆਪਣੇ ਲਈ ਪ੍ਰਸ਼ਾਦਾ ਪਾਣੀ ਲੈ ਕੇ ਆਏ, ਆਉਣ ਜਾਣ 400 ਕਿਲੋਮੀਟਰ ਕਰਨਗੇ। ਧੰਨਵਾਦ, ਫਿਰ ਤਾਂ ਬੜਾ ਹੀ ਵੱਡਾ ਬਾਈ ਤੁਹਾਡਾ, ਦੋਵੇਂ ਬਾਈਆਂ ਧੰਨਵਾਦ ਕਰੋ ਮੇਰੇ ਹੱਥੋਂ ਕਿਤੇ। ਇਹ ਵੀਡੀਓ ਵੇਖਦੇ ਰਹਿੰਦੇ, ਕਹਿੰਦੇ ਯਾਰ ਰੋਟੀ ਪਾਣੀ ਦੀ ਸਮੱਸਿਆ ਰਹੀ ਹੈ ਪਹਿਲੇ ਦਿਨਾਂ 'ਚ, ਕਹਿੰਦੇ ਵੀ ਮੈਂ ਸੋਚਿਆ ਸੀ ਵੀ ਇੱਕ ਦਿਨ ਕੰਮ ਤੋਂ ਔਫ ਲੈ ਕੇ ਅਸੀਂ ਅਤੇ ਤੁਹਾਨੂੰ ਰਾਹ 'ਚ ਮਿਲਾਂਗੇ। ਜੀ ਆਇਆਂ ਨੂੰ ਵੀਰੇ ਧੰਨਵਾਦ ਤੁਹਾਡੇ ਦੋਵੇਂ ਬਾਈਆਂ ਦਾ। ਥੈਂਕ ਯੂ ਵੀਰੇ। ਤੁਹਾਡੀ ਗੱਡੀ ਦਾ ਨਾ ਨੰਬਰ ਮੈਂ ਵੇਖੀ ਜਾਣਾ KBX ਹੈ ਨਾ? ਹਾਂਜੀ ਹਾਂਜੀ। ਇਹ ਕਾਉਂਟੀਆਂ ਦੇ ਹਿਸਾਬ ਨਾਲ ਹੁੰਦੇ ਆ? ਨਹੀਂ, ਕੇਨੀਆ ਦਾ ਜੀ, ਕਾਉਂਟੀ ਦਾ ਨਹੀਂ, ਕੇਨੀਆ ਦਾ ਹੀ ਹੈ ਪੂਰੇ। ਅੱਛਾ, ਕਾਉਂਟੀ ਦਾ ਕੋਈ ਹਿਸਾਬ ਕਿਤਾਬ ਨਹੀਂ? ਕਾਉਂਟੀ 'ਚ ਕੋਈ ਹਿਸਾਬ ਤੱਕ, ਕੇਨੀਆ 'ਚ KB ਸੀਰੀਜ਼ ਮਿਲ ਗਈ ਤੁਹਾਨੂੰ। ਓਕੇ ਓਕੇ। ਹਾਂਜੀ ਹਾਂਜੀ, ਜੀ ਮੈਂ ਤੰਜਾਨੀਆ ਗਿਆ, ਤੰਜਾਨੀਆ ਦੇ ਮੂਹਰੇ ਟੀਰ ਲੱਗ ਜਾਂਦੀ ਹੈ ਪਲੇਟ ਦੇ ਮੂਹਰੇ। ਜੀ ਬਾਈ। ਹਾਂਜੀ, ਯੁਗਾਂਡਾ ਦੇ UB ਲੱਗ ਜਾਂਦਾ, UG। ਠੀਕ ਹੈ ਠੀਕ ਹੈ ਠੀਕ ਹੈ, ਚਲੋ ਠੀਕ ਆ ਬਾਈ, ਚੜ੍ਹਦੀ ਕਲਾ। ਅਤੇ ਜੀ ਆਇਆਂ ਨੂੰ ਧੰਨਵਾਦ। ਸੋਚਿਆ ਸੀ ਮਹਿਫਿਲ ਸਾਡੀ ਏ, ਅਤੇ ਸਭ ਮਹਿਫਿਲ ਵਾਲੇ ਸਾਡੇ ਨੇ। ਮੌਸਮ ਸੋਹਣਾ ਸੋਹਣਾ ਜਿਹਾ ਚੱਲੀ ਜਾਂਦਾ ਇੱਥੋਂ ਦਾ, ਤਾਪਮਾਨ ਵੀ ਆਪਾਂ ਗੱਲ ਕਰੀਏ ਤਾਂ ਮੇਰੇ ਖਿਆਲ ਦੇ ਵਿੱਚ ਕੋਈ 18-20 ਦਾ ਗੇੜ ਹੋਊਗਾ, ਪਰ ਜਦੋਂ ਧੁੱਪ ਨਿਕਲਦੀ ਆ, ਧੁੱਪ ਤਿੱਖੀ ਨਿਕਲਦੀ ਆ, ਸੂਣਾ ਵਾਂਗੂ ਚੁੱਭਦੀ ਆ, ਜੇ ਨਾ ਨਿਕਲੇ ਤਾਂ ਬਿਹਤਰ ਆ। ਅਤੇ ਇੱਕ ਟਾਇਰ ਪੰਕਚਰ ਹੋ ਚੁੱਕਿਆ ਇੱਕ ਵਾਰੀ, ਅਤੇ ਦੂਜੇ ਵਾਰੀ ਹਵਾ ਘਟਣੀ ਸ਼ੁਰੂ ਹੋ ਗਈ। ਮੇਰੀ ਵਾਟ 20 ਕਿਲੋਮੀਟਰ ਰਹਿੰਦੀ ਆ, ਮੈਨੂੰ ਇਹ ਕਿ ਮੈਂ ਛੇਤੀ ਛੇਤੀ ਉੱਥੇ ਪਹੁੰਚ ਜਾ। ਕਦੇ ਲੰਮੀਆਂ ਚੜ੍ਹਾਈਆਂ ਅਤੇ ਕਦੇ ਲੰਮੀਆਂ ਉਤਰਾਈਆਂ, ਐਡੇ ਸੋਹਣੇ ਸਫ਼ਰ ਨੇ। ਸਾਹਮਣੇ ਦਾ ਫਰੇਮ ਆ ਜਿਹੜਾ, ਸਾਹਮਣੇ ਕੋਈ ਪਿੰਡ ਵਸਿਆ ਹੋਇਆ, ਬਹੁਤ ਸੋਹਣਾ ਦਿਖਦਾ ਇੱਥੋਂ। ਦਰੱਖਤਾਂ 'ਤੇ ਕੋਈ ਜਾਮਣੀ ਜਿਹੇ ਫੁੱਲ ਦਿਸਦੇ ਨੇ ਦੂਰੋਂ, ਪਹਾੜ ਪਹਾੜਾਂ ਦੇ ਉੱਤੇ ਲੱਗੇ ਹੋਏ ਟਾਵਰ, A2 ਸੜਕ ਦੇ ਉੱਤੇ ਆਪਣਾ ਸਫ਼ਰ ਚੱਲਦਾ ਹੈ। ਬਾਏ ਬਾਏ, ਇੱਥੋਂ ਦੇ ਮੁਲਾਜ਼ਮ ਨੇ ਬਾਈ ਜੋੜੀ। ਯੈਸ, ਮਾਈ ਨੇਮ ਇਜ਼ ਜੋਸੈਫ। ਮਾਈ ਨੇਮ ਇਜ਼ ਅੰਮ੍ਰਿਤਪਾਲ ਸਿੰਘ। ਓਕੇ, ਫਰੋਮ ਪੰਜਾਬ, ਇੰਡੀਆ। ਓਕੇ, ਯੂ ਨੋ ਪੰਜਾਬ? ਆਈ ਜਸਟ ਸੀ ਇਟ ਇਨ ਦ ਇੰਟਰਨੈਟ। ਔਨ ਦ ਇੰਟਰਨੈਟ? ਔਨ ਦ ਮੈਪ। ਔਨ ਦ ਮੈਪ। ਆਈ ਹੈਵ ਨਾਟ ਗੋਨ ਟੂ ਇੰਡੀਆ। ਯਾ ਯਾ। ਓਕੇ, ਨਾਈਸ ਟੂ ਮੀਟ ਯੂ। ਥੈਂਕ ਯੂ ਸੋ ਮਚ। ਕੈਨੀਅਨ ਪੁਲਿਸ ਇਜ਼ ਵੈਲਕਮਿੰਗ ਨੇਚਰ। ਯਾ ਯਾ ਯਾ, ਵੀ ਆਰ ਗੁੱਡ ਪੀਪਲ। ਯੂ ਆਰ ਗੁੱਡ ਪੀਪਲ? ਆਫ ਕੋਰਸ। ਯਾ ਆਫ ਕੋਰਸ। So, okay, when you come back to India, you greet them. Hey, yeah, sure. And also you have a safe journey as you go to South Africa. Okay. Thank you, sir. Okay. Nice to meet you. Most welcome. Thank you. Thank you so much. ਰੇਲ ਦੀ ਲਾਈਨ ਸੜਕ ਦੇ ਬਰਾਬਰ ਉੱਪਰ ਚੱਲਦੀ ਆਉਂਦੀ ਸੀ, ਪਰ ਇੱਥੇ ਆ ਕੇ ਸੜਕ ਤੋਂ ਕੱਟ ਜਾਂਦੀ ਆ, ਇਹ ਲੰਘ ਜਾਂਦੀ ਆ, ਕਰੋਸਿੰਗ ਲੈਵਲ, ਅਤੇ ਇਹਦੀ ਰੇਲ ਦੀ ਜਿਹੜੀ ਪਰੜੀ ਆ, ਚੌੜਾਈ ਇਹਦੀ, ਇਹ ਟੋਆਏ ਟ੍ਰੇਨ ਵਰਗੀ ਆ, ਜਿਹੜੀ ਕਾਲਕਾ ਤੋਂ ਸ਼ਿਮਲਾ ਨੂੰ ਚੱਲਦੀ ਆ, ਜਾਂ ਜਲਪਾਈਗੁੜੀ ਵੱਲੋਂ ਚੱਲਦੀ ਆ, ਜਿਹੜੀ ਦਾਰਜਲਿੰਗ ਨੂੰ ਜਾਂਦੀ ਆ, ਟੋਆਏ ਟ੍ਰੇਨ ਵਰਗੀ ਹਿਸਾਬ ਕਿਤਾਬ ਜ਼ਿਆਦਾ, ਅਤੇ ਇਹਦੇ ਉੱਤੇ ਕੋਈ ਰੇਲ ਲੰਘਦੀ ਵੇਖੀ ਵੀ ਨਹੀਂ ਮੈਂ ਸਵੇਰ ਦੀ, ਆ ਬਰਾਬਰ ਉੱਪਰ 'ਚ ਤੁਰੀ ਆਉਂਦੀ ਸੜਕ ਦੇ, ਇਹ ਇਵੇਂ ਦੀ ਆ, ਇਹ ਸੜਕ ਇੱਥੇ ਇਹਨੂੰ ਲੰਘ ਜਾਂਦੀ ਆ। ਆਹ ਚੱਲਦੀ ਆ ਰੇਲੇ 'ਤੇ, ਹੁਣ ਦੇਖਣ ਨੂੰ ਮਿਲੀ ਆ, ਜਿਹੜਾ ਪਿੱਛੇ ਫਾਟਕ ਸੀਗਾ,
ਫਾਟਕ ਹੈ ਨਹੀਂ ਸੀ ਉੱਥੇ ਬਸ ਕੋਨਾ ਕੰਮ ਹੀ ਸੀ ਉਹ ਆਹ ਢੋਂਦੇ ਨੇ ਪੈਟਰੋਲੀਅਮ ਡੇਂਜਰ ਝਾਕ ਰਿਹਾ ਬਾਈ ਚੜ੍ਹਾਈ ਚੜ੍ਹਦੀ ਹੈ ਨਾ ਇੱਧਰ ਨੂੰ ਡਾਟ ਪੈਂਦਾ ਪੂਰਾ ਇੰਜਣ ਦਾ ਤਿੰਨ ਤੇ ਤਿੰਨ ਛੇ ਡੱਬੇ ਨੇ ਸਾਰੇ ਇਹ ਵੀ ਦੇਖ ਲਈ ਮੁੱਖ ਸੜਕ A2 ਤੋਂ ਹਟਮਾ ਇੱਕ ਸ਼ਹਿਰ ਹੈ ਇੱਧਰ ਨਾਇਰੀ NYERI ਅਤੇ ਮੈਂ ਨਾਇਰੀ ਵੱਲ ਨੂੰ ਚੱਲਿਆ 10 ਕਿਲੋਮੀਟਰ ਦੂਰ ਆ ਅਤੇ ਨਾਇਰੀ ਨੂੰ ਜਾਂਦਾ ਰਾਹ ਐਡਾ ਸੋਹਣਾ ਸ਼ਾਨਦਾਰ ਰਾਹ ਇਹ ਸੋਹਣਾ ਕਿੰਨਾ ਲੱਗਦਾ ਪਿੱਛੇ ਜੇ ਕੁਛ ਮੋਰ ਫਿਰਦੇ ਸੀ ਚੀਕਾਂ ਮਾਰਦੇ ਇੱਥੇ ਪਹਾੜੀ ਮਾਹੌਲ ਬਣ ਗਿਆ ਬਿਲਕੁਲ ਆਪਣੇ ਵਾਲੇ ਇਲਾਕੇ ਵਾਲਾ ਇਹ ਜਿਹੜਾ ਮੇਨ ਰੋਡ ਤੋਂ ਹਟ ਕੇ ਆਏ ਨਾ ਆਪਾਂ ਇੱਧਰ ਨੂੰ ਪਿੰਡਾਂ ਵੱਲ ਨੂੰ ਤਾਂ ਕਰਕੇ ਇਵੇਂ ਦਾ ਮਾਹੌਲ ਆ ਇਹ ਸੋਹਣਾ ਨਜ਼ਾਰੇਦਾਰ ਆ ਵਿੰਗ ਬਣੇ ਵੇ ਨੇ ਸੜਕਾਂ 'ਤੇ ਉੱਤਰ ਰਹੇ ਹਾਂ ਪਰ ਗਾਂਹ ਜਾ ਕੇ ਚੜ੍ਹਾਈ ਬਹੁਤ ਤਿੱਖੀ ਪੈ ਜਾਣੀ ਚੱਲ ਕੋਈ ਨਾ ਚੜ੍ਹ ਜਾਂਗੇ ਜਿਵੇਂ ਉਤਰੀ ਜਾਂਦੇ ਨਜ਼ਾਰੇ ਨਾਲ ਆਲਾ ਦੁਆਲਾ ਸੋਹਣਾ ਇੱਥੇ ਗੈਸਟ ਹਾਊਸ ਹੋਮ ਸਟੇ ਲੱਲਾ ਪੱਬਾ ਲੌਂਜ ਪੱਬ ਬਾਰ ਉਰਲਾ ਪਰਲਾ ਬਹੁਤ ਕੁਛ ਬਣਿਆ ਹੋਇਆ ਆਹ ਜਗ੍ਹਾ 'ਤੇ ਸਪੀਡ ਫੜਦਾ ਉਹ ਬਾਲੀ 50 ਕਿਲੋਮੀਟਰ ਹੋ ਚੁੱਕਿਆ ਅੱਜ ਦੇ ਦਿਨ 'ਤੇ ਤੁਰ ਖੈਰ ਮੰਗਦਾ ਨੀਵੇਂ ਤੈਨੂੰ ਹਾਣੀ ਜੋ ਬਣਾਲਿਆ ਚਿਹਰੇ ਉੱਤੇ ਸ਼ਾਹੀ ਲਾਲੀ ਦੱਸਦੀ ਦੀਜ਼ ਆਰ ਬਿਊਟੀਫੁੱਲ ਕਲਰਸ ਆਫ ਕੇਨੀਆ ਇਹਨਾਂ ਰੁੱਖਾਂ ਤੋਂ ਜਾਮਣੀ ਰੰਗ ਦੇ ਫੁੱਲ ਥੱਲੇ ਨੂੰ ਕਿਰੀ ਜਾਂਦੇ ਆ ਅਤੇ ਢਲਦੇ ਸੂਰਜ ਦੇ ਨਾਲ ਆਪਾਂ ਅੱਗੇ ਨੂੰ ਵਧੀ ਜਾਂਦੇ ਹਾਂ ਚੜ੍ਹਾਈਆਂ ਚੜ੍ਹਦੇ ਹਾਂ ਚੜ੍ਹਾਈਆਂ ਉਤਰਦੇ ਹਾਂ ਪਾਣੀ ਪੀਦਾ ਫਿਰ ਚੱਲੀਦਾ ਕੁਦਰਤ ਦਾ ਆਨੰਦ ਹੌਲੀ ਹੌਲੀ ਮਾਣਦੇ ਮਾਣਦੇ ਨਾਇਰੀ ਦੇ ਵਿੱਚ ਵੜੀ ਜਾਂਦੇ ਹਾਂ ਮੇਨ ਰੋਡ ਤੋਂ ਸਫ਼ਰ ਕਰਕੇ ਆਪਾਂ 10 ਕਿਲੋਮੀਟਰ ਸ਼ਹਿਰ ਦੇ ਅੰਦਰ ਨੂੰ ਆਏ ਹਾਂ ਅਤੇ ਅੰਦਰ ਆਉਂਦਿਆਂ ਗਾਂਹ ਵਿੱਚ ਥੋੜ੍ਹਾ ਜਿਹਾ ਗਲੀਆਂ 'ਚ ਗੂਗਲ ਨਕਸ਼ੇ ਦੀ ਮਦਦ ਦੇ ਨਾਲ ਆਪਾਂ ਇਸ ਜਗ੍ਹਾ 'ਤੇ ਪਹੁੰਚ ਗਏ ਸਿੱਖ ਟੈਂਪਲ ਅਤੇ ਗੁਰਦੁਆਰਾ ਸਾਹਿਬ 'ਚ ਆਉਂਦਿਆਂ ਹੀ ਆਪਣਾ ਸਵਾਗਤ ਕਰਦਾ ਇਹ ਨੌਜਵਾਨ ਸਤਿ ਸ਼੍ਰੀ ਅਕਾਲ ਛੋਟੇ ਵੀਰ ਮੈਂ ਬਹੁਤ ਵਧੀਆ ਆਪਣਾ ਨਾਮ ਮੇਰਾ ਨਾਮ ਹਿੰਮਤ ਸਿੰਘ ਹਿੰਮਤ ਸਿੰਘ ਹਿੰਮਤ ਸਿੰਘ ਆਪਣੀ ਇੰਟਰੋਡਕਸ਼ਨ ਦਿਓ ਥੋੜ੍ਹੀ ਜੀ ਕਿੰਨਵੀਂ 'ਚ ਪੜ੍ਹਦੇ ਹੋ ਤੁਸੀਂ ਕਿੰਨੇ ਸਾਲਾਂ ਦੇ ਹੋ ਟੈਨ ਈਅਰਸ ਓਲਡ ਐਂਡ ਆਈ ਸਟੱਡੀ ਇਨ ਕੌਨਸੋਲਾਟਾ ਸਕੂਲ ਨਹਿਰੀ ਸੋ ਹਾਊ ਆਰ ਯੂ ਆਈ ਐਮ ਫਾਈਨ ਪੰਜਾਬੀ 'ਚ ਹੀ ਆਉਣ ਦਿਓ ਤੁਸੀਂ ਪੰਜਾਬੀ 'ਚ ਹੀ ਆਉਣ ਦਿਓ ਓਕੇ ਹਾਂ ਅੱਛਾ ਕਿੰਨਵੀਂ ਜਮਾਤ 'ਚ ਆ ਕਿੰਨਵੀਂ ਜਮਾਤ 'ਚ ਕਿਹੜੀ ਕਲਾਸ 'ਚ ਮੈਂ ਤੀਜੀ ਚੌਥੀ 'ਚ ਆਣਾ ਆ ਜਾਣਾ ਹੁਣ ਛੁੱਟੀਆਂ ਹੋ ਗਈਆਂ ਹਾਂਜੀ ਜਨਵਰੀ 'ਚ ਦੁਬਾਰੇ ਸਕੂਲ ਲੱਗਣਗੇ ਹਾਂਜੀ ਜਨਵਰੀ 8 ਠੀਕ ਹੈ ਜੀ ਠੀਕ ਹੈ ਠੀਕ ਹੈ ਅਤੇ ਇਹ ਬਾਈ ਜੀ ਹੁਣੀ ਨੇ ਬਾਈ ਜੀ ਆਪਣਾ ਸ਼ੁਭ ਨਾਮ ਦੱਸਿਓ ਮੇਰਾ ਨਾਮ ਪ੍ਰਮੋਦ ਸਿੰਘ ਮੰਗਟ ਹੈ ਜੀ ਅਸੀਂ ਯੂਪੀ ਤੋਂ ਰਹਿਣ ਵਾਲੇ ਹਾਂ ਹਾਪੜ ਤੋਂ ਪ੍ਰਮੋਦ ਸਿੰਘ ਮੰਗਟ ਹਾਂਜੀ ਠੀਕ ਹੈ ਜੀ ਪਿੱਛੋਂ ਤੁਸੀਂ ਪੰਜਾਬੋਂ ਕਿੱਥੋਂ ਪੰਜਾਬੋਂ ਗੁਰਦਾਸਪੁਰ ਤੋਂ ਹੋ ਜੀ ਅਤੇ ਮੇਰਾ ਜਨਮ ਯੂਪੀ ਦਾ ਹੈ ਮੇਰੇ ਡੈਡੀ ਹੁਣੀ ਪੰਜਾਬ 'ਚ ਰਹਿੰਦੇ ਸੀ ਪਹਿਲਾਂ ਜੀ ਅਤੇ ਮੇਰੇ ਡੈਡੀ ਹੁਣੀ ਸ਼ੂਗਰ ਮਿਲ 'ਚ ਕੈਸ਼ੀਅਰ ਨੇ ਹੁਣ ਤਾਂ ਪੂਰੇ ਹੋ ਗਏ ਓਕੇ ਅਤੇ ਇੱਥੇ ਮੈਨੂੰ 2 ਸਾਲ ਹੋ ਗਏ ਆਏ ਨੇਰੀ ਅਤੇ ਪਹਿਲਾਂ ਮੈਂ ਕਈ ਥਾਂ ਕੈਨੇਡਾ ਸਾਊਦੀ ਅਰਬ ਵੀ ਰਹਿ ਕੇ ਆਇਆ 5 ਸਾਲ ਅੱਛਾ ਸਾਊਦੀ 'ਚ ਵੀ ਰਹਿ ਕੇ ਆਏ ਹੋ ਤੁਸੀਂ ਓਕੇ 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 ਤੇ ਟਰਾਲਾ ਚਲਾਉਂਦੇ ਰਹੇ ਹਾਂ ਅਤੇ ਦੁਬਈ ਵੀ ਹੋ ਕੇ ਆਇਆ ਵਾਂ ਅਤੇ ਇੱਥੇ ਮੈਨੂੰ 2 ਸਾਲ ਹੋ ਗਏ ਠੀਕ ਹੈ ਜੀ ਠੀਕ ਹੈ ਨੇਰੀ ਬਹੁਤ ਵਧੀਆ ਨੇਰੀ ਮਤਲਬ ਕੀਨੀਆ ਕਹਿਣ ਨੂੰ ਕੰਟਰੀ ਕਹਿਣ ਨੂੰ ਕਹਿ ਦਿੰਦੇ ਵੀ ਕਾਲੇ ਦੀ ਕੰਟਰੀ ਪਰ ਮੈਨੂੰ ਨਹੀਂ ਲੱਗਦਾ ਅਮਰੀਕਾ ਦਾ ਵੀ ਵੈਦਰ ਐ ਦੇ ਵਰਗਾ ਹੋਏਗਾ ਮੌਸਮ ਤਾਂ ਬਹੁਤ ਸ਼ਾਨਦਾਰ ਹੈ ਮੌਸਮ ਸ਼ਾਨਦਾਰ ਹੈ ਤੇ ਖਾਣਾ ਪੀਣਾ ਤੇ ਬਸ ਬਸ ਗੱਲਾਂ ਰਹਿਣ ਤੋਂ ਬਹੁਤ ਹੀ ਵਧੀਆ ਵਾ ਬਿਲਕੁਲ ਬਿਲਕੁਲ ਭਾਜੀ ਨੂੰ ਜੀ ਆਇਆਂ ਨੂੰ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਭਾਈ ਜੀ ਸ਼ੁਕਰੀਆ ਤੁਹਾਡਾ ਤੇ ਸਾਹਮਣੇ ਆ ਗੁਰਦੁਆਰਾ ਸਾਹਿਬ ਦਾ ਸਾਰਾ ਗਲਿਆਰਾ ਇਧਰਲੇ ਪਾਸੇ ਲੰਗਰ ਹਾਲ ਦਰਖਤ ਲੱਗੇ ਹੋਏ ਨੇ ਦਰਬਾਰ ਹਾਲ ਇੱਧਰ ਰਿਹਾਇਸ਼ ਆ ਅਤੇ ਇੱਧਰਲੇ ਪਾਸੇ ਕੁਝ ਹੋਰ ਥਾਂ ਗੁਰਦੁਆਰਾ ਸਾਹਿਬ ਦਾ ਜਿਹਦੇ 'ਚ ਕੋਈ ਜੰਗਲ ਲੱਗਾ ਹੋਇਆ ਚੰਗੀ ਤਰ੍ਹਾਂ ਇਹਨੂੰ ਸਾਰੇ ਗੁਰਦੁਆਰਾ ਸਾਹਿਬ ਨੂੰ ਬਾਅਦ 'ਚ ਦਰਸ਼ਨ ਮੇਲੇ ਕਰਦੇ ਹਾਂ ਆਪਾਂ ਜਿਹੋ ਜਿਹੀ ਬਿਲਡਿੰਗ ਆਪਾਂ ਪਿਛਲੇ ਗੁਰਦੁਆਰਾ ਸਾਹਿਬ 'ਚ ਦੇਖੀ ਸੀ ਉਹੋ ਜਿਹੀ ਬਿਲਡਿੰਗ ਇੱਥੇ ਆ ਨਨਿਓਕੀ ਅਤੇ ਹੁਣ ਆਪਾਂ ਖੜ੍ਹੇ ਹਾਂ ਨਾਇਰੀ ਦੇ ਵਿੱਚ ਅਤੇ ਗੁਰਦੁਆਰਾ ਸਾਹਿਬ ਬਹੁਤ ਸੋਹਣੇ ਨੇ ਹੈਰਾਨੀ ਹੁੰਦੀ ਉੱਥੋਂ ਦੇ ਪ੍ਰਬੰਧ ਦੇਖ ਕੇ ਪੂਰੀ ਵੀਡੀਓ ਆਪਾਂ ਸਵੇਰੇ ਬਣਾਵਾਂਗੇ ਕਿਉਂਕਿ ਹੁਣ ਥੋੜ੍ਹਾ ਜਿਹਾ ਚਾਨਣ ਘੱਟ ਗਿਆ ਇੱਧਰਲੇ ਪਾਸੇ ਉਹ ਸਾਹਮਣੇ ਲੰਗਰ ਹਾਲ ਆ ਲੰਗਰ ਹਾਲ ਦੇ ਵਿੱਚ ਗਾਹਾਂ ਬਹੁਤ ਸੋਹਣੇ ਤਰੀਕੇ ਨਾਲ ਪ੍ਰਬੰਧ ਕੀਤੇ ਹੋਏ ਸਾਰੇ ਮੈਨੂੰ ਬਹੁਤ ਸੱਚੀ ਹੈਰਾਨੀ ਹੁੰਦੀ ਹੈ ਵੀ ਯਾਰ ਘੱਟ ਸਿੱਖ ਸੰਗਤ ਹੋਣ ਦੇ ਬਾਵਜੂਦ ਵੀ
एडे तकड़े किए हुए तो बाकी गुरद्वारा साहब दरख्त बहुत ने ये जेडे फिर अपने नाल हिम्मत सिंह तो दूजे बच्चे का की नाम छोटे का दिवजोत सिंह वह चार साल का छोटा वीर वह नाम आ दिवजोत सिंह खाले बिस्कुट खाले क्या बात है यार इधर विद्या पढ़ाई वाले दरख्त से होर सारा कुछ तो जो आप इधर मुड़ के देखते हैं तो इधर आप दिसदा निशान साहिब दिवजोत सिंह ये अपना कमरा अज का टिकाने बहुत सोहने बने हुए हैं गुरुद्वारे बहुत सोहने बने हुए गुरुद्वारे वड्डे बहुत बने हुए हैं लंगर हाल रहन दियां थावां बहन दियां थावां कोई आउंदा जांदा तां अपने अर्गा उन्हां लई टिकाने वधिया बने हुए हैं सवेरे गुरद्वारा साहब सारा चंगी तरह देखांगे वड्डा बहुत है गुरद्वारा तो नेड़े तेड़े कुछ परिवार रहिंदे छे सत्त परिवार इस शहर के नहरी के सिख परिवार रहिंदे ने पिछले जिहड़े शहर की गल करदे सी उत्थे एक परिवार ही सिर्फ जिवें जिवें अपन रूबी वाल वध रहे हैं उवें उवें सिख आबादी वध रही है। मिलते हैं अपन कल कल की वीडियो कल दे कल इत्थे ही रहांगे इत्थे कुछ मिलांगे जिहड़े इत्थे रहिंदे ने पंजाबी भरा उन्होंने मिलांगे तो बाकी दर्शन मिले होर होणगे तो मिलते हैं आप कल की वीडियो कल दे इन्हां शानदार रंगा दे नाल सत श्री अकाल भाई जी सारी सारयां नूं ते वीडियो नूं लाइक जरूर करो कमेंट करो ते अपने मित्रां बेलियां नाल सांझी जरूर करो मंजा डीक रहा आपां नूं।